ਸਵਾਗਤ ਹੈ ਤੁਹਾਡਾ JS ਸੋਹੀ ਬਲੌਗਸ ਤੇ ਅੱਜ ਆਪਾਂ ਗੱਲ ਕਰਾਂਗੇ ਕਿਸਾਨ ਭਰਾਵਾਂ ਦੇ ਜੋ ਕਿ ਅੱਜ ਕੱਲ੍ਹ ਮੌਸਮ ਦੇ ਕਾਰਨ ਆਈ ਫੰਗਸ ਹੈ ਜਿਹਨੂੰ ਘੁਲੀ ਰੋਗ ਕਹਿੰਦੇ ਉਹਦੇ ਰੋਕਥਾਮ ਬਾਰੇ ਕਿਸਾਨ ਭਰਾਵਾਂ ਨਾਲ ਮੈਂ ਆਪਣੇ 4-5 ਸਾਲ ਦਾ ਤਜਰਬਾ ਸ਼ੇਅਰ ਕਰੂੰਗਾ, ਠੀਕ ਹੈ? ਤਾਂ ਤੁਸੀਂ ਵੀਡੀਓ ਨੂੰ ਪੂਰੀ ਧਿਆਨ ਨਾਲ ਸੁਣਿਓ ਤੇ ਪੂਰੀ ਦੇਖਿਓ ਜ਼ਰੂਰ, ਠੀਕ ਹੈ? ਹੁਣ ਆਪਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਕਿਸਾਨ ਹੀ ਕਿਸਾਨ ਦਾ ਬੈਰੀ ਬਣਿਆ ਪਿਆ, ਕਿਉਂਕਿ ਮੈਂ ਦੇਖਦਾ ਜਦੋਂ ਕੋਈ ਫੇਸਬੁੱਕ ਤੇ ਜਾਂ ਪੋਸਟ ਪਾ ਕੇ ਜਾਂ ਯੂਟਿਊਬ ਤੇ ਪੋਸਟ ਪਾ ਕੇ ਕੋਈ ਪੁੱਛਦਾ ਵੀ ਹਾਂ ਆਪਣੇ ਝੋਨੇ ਨੂੰ ਕੀ ਪ੍ਰੋਬਲਮ ਆ ਤਾਂ ਆਪਾਂ ਕੀ ਸਪਰੇਅ ਕਰ ਸਕਦੇ, ਤਾਂ ਕਿਸਾਨ ਜਿਹੜੇ ਵੀਰ ਨੂੰ ਤਾਂ ਰਿਪਲਾਈ ਕਰਦੇ ਨੇ ਵੀ ਤੁਸੀਂ ਐਮੀ ਸਟਾਰਟਅਪ ਕਰੋ, ਪਲਸਰ ਕਰੋ, ਹਜੇ ਯਾਰ ਝੋਨਾ 50-55-60 ਦਿਨਾਂ ਦਾ, ਠੀਕ ਹੈ? ਤੁਹਾਡੇ ਫੰਗਸ ਆ ਗਈ ਤਾਂ ਤੁਸੀਂ ਉਹਨੂੰ ਬਹੁਤ ਹੀ ਘੱਟ ਜਾਂ ਸਸਤੇ ਦਵਾਈਆਂ ਨਾਲ ਹੀ ਉਹਨੂੰ ਕੰਟਰੋਲ ਕਰ ਸਕਦੇ। ਜੇ ਹੁਣ ਤੁਸੀਂ ਐਮੀ ਸਟਾਰਟਅਪ ਕਰਦੇ ਹੋ ਜਾਂ ਪਲਸਰ ਕਰਦੇ ਹੋ, ਫਿਰ ਤੁਸੀਂ ਗੋਭ ਦੇ ਸਮੇਂ ਝੋਨੇ ਦੇ ਵਿੱਚ ਕਿਹੜੀ ਸਪਰੇਅ ਕਰੋਗੇ, ਉਹਦਾ ਮਤਲਬ ਹੈ ਕਿ ਤੁਸੀਂ ਉਹ ਤੋਂ ਉੱਪਰ ਜਾਓਗੇ ਕਿ ਨੀਚੇ ਆਵੋਗੇ, ਠੀਕ ਹੈ? ਨੀਚੇ ਤੁਸੀਂ ਨਿਚਲੀ ਸਪਰੇਅ ਕਰ ਨਹੀਂ ਸਕਦੇ, ਉੱਪਰ ਉਦੋਂ ਸਪਰੇਅ ਹੈ ਨਹੀਂ, ਤਾਂ ਹੋ ਕੇ ਕੰਮ ਕਰੂਗੀ ਨਹੀਂ ਵੀਰੇ। ਤਾਂ ਸਭ ਤੋਂ ਪਹਿਲਾਂ ਆਪਾਂ ਨੀਚੇ ਤੋਂ ਸ਼ੁਰੂਆਤ ਕਰੀਏ, ਫਿਰ ਆਪਾਂ ਐਮੀ ਸਟਾਰਟਅਪ ਵਗੈਰਾ ਪਲਸਰ ਵਗੈਰਾ ਕਰਾਂਗੇ। ਕਿਸਾਨ ਵੀਰੋ, ਤੁਸੀਂ ਹੁਣ ਆਪ ਸੋਚੋ, ਠੀਕ ਹੈ? ਹੁਣ ਮੈਂ ਤੁਹਾਡੇ ਨਾਲ ਆਪਣਾ ਨਿੱਜੀ ਤਜਰਬਾ ਸ਼ੇਅਰ ਕਰੂੰਗਾ, ਠੀਕ ਹੈ? ਮੇਰੇ ਖੇਤ ਵਿੱਚ, ਠੀਕ ਹੈ, ਉੱਲੀ ਰੋਗ ਬਹੁਤ ਜ਼ਿਆਦਾ ਪੈਦਾ ਹੁੰਦਾ ਅਤੇ ਮੈਂ ਕੀ ਕਰਦਾ ਹਾਂ, ਸਭ ਤੋਂ ਪਹਿਲੀ ਸਪਰੇਅ ਮੈਂ ਹੈਗਜ਼ਾ ਕਰਨਾ ਜੋਲ ਅਤੇ ਬੈਲਡਾਮਾਈਸੀਨ ਦੇ ਨਾਲ, ਠੀਕ ਹੈ, ਸਟ੍ਰਿਪਟੋਮਾਈਸੀਨ ਦੀਆਂ 2 ਪੁੜੀਆਂ ਕਿੱਲੇ ਦੀਆਂ, ਠੀਕ ਹੈ, ਸਪਰੇਅ ਕਰ। ਮੈਂ ਪਿਛਲੇ 4-5 ਸਾਲਾਂ ਤੋਂ ਇਹੀ ਸਪਰੇਅ ਕਰ ਰਿਹਾ ਅਤੇ ਇਹਦੇ ਨਾਲ ਮੈਨੂੰ ਫੁੱਲ ਕੰਟਰੋਲ ਮਿਲਦਾ, ਠੀਕ ਹੈ? ਤੁਸੀਂ ਯਾਰ ਹੈਗਜ਼ਾ ਕਰਨਾ ਜੋਲ ਅਤੇ ਬੈਲਡਾਮਾਈਸੀਨ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਦੇਖੋ, ਇਹ ਹੈਗਜ਼ਾ ਕਰਨਾ ਜੋਲ ਹੈ 5% SC ਅਤੇ ਦੂਸਰੀ ਹੈਗੀ ਹੈ ਬੈਲਡਾਮਾਈਸੀਨ, ਠੀਕ ਹੈ? ਦੇਖ ਸਕਦੇ ਹੋ ਤੁਸੀਂ ਬੈਲਡਾਮਾਈਸੀਨ 3% L। ਦੇਖੋ, ਮੈਂ ਤਾਂ ਸਿਰਫ ਇਹੀ ਸਪਰੇਅ ਕਰਦਾ, ਪਹਿਲਾਂ 50-55 ਦਿਨ 'ਤੇ ਜੇ ਮੇਰੇ ਉੱਲੀ ਰੋਗ ਦਾ ਅਟੈਕ ਆ ਜਾਂਦਾ ਅਤੇ ਮੈਂ ਅਤੇ ਦੂਸਰੇ ਨੰਬਰ 'ਤੇ ਮੈਂ ਸਟ੍ਰਿਪਟੋਮਾਈਸੀਨ ਜ਼ਰੂਰ ਪਾਉਣਾ, ਕਿਉਂਕਿ ਮੇਰੇ ਪਿਛਲੇ ਕਈ ਸਾਲਾਂ ਤੋਂ BLV ਦਾ ਅਟੈਕ ਵੀ ਆ ਜਾਂਦਾ, ਤਾਂ ਮੇਰਾ ਜਿਹੜਾ BLV ਦਾ ਅਟੈਕ ਵੀ, ਠੀਕ ਹੈ, ਸਟ੍ਰਿਪਟੋਮਾਈਸੀਨ ਦੀਆਂ ਪੁੜੀਆਂ ਨਾਲ ਹੀ ਕੰਟਰੋਲ ਹੋ ਜਾਂਦਾ। ਜਾਂ ਤੁਸੀਂ ਇਹਨੂੰ, ਠੀਕ ਹੈ, ਇੱਕ ਬਾਲਟੀ ਦੇ ਵਿੱਚ ਪੁੜੀਆਂ ਨੂੰ ਪਾ ਲੈਣਾ, ਜਿੰਨੇ ਪੰਪ ਤੁਸੀਂ ਕਿੱਲੇ ਨੂੰ ਲਾਉਣੇ ਹੋ, ਮੈਂ ਆਪਦਾ ਤਜਰਬਾ ਦੱਸਦਾ, ਮੈਂ ਕਿੱਲੇ ਨੂੰ 7 ਪੰਪ ਕਰਦਾ ਅਤੇ ਕਰਦਾ ਵੀ ਬੈਟਰੀ ਵਾਲੇ ਪੰਪ ਨਾਲ ਸਪਰੇਅ ਆ। ਤੁਸੀਂ ਕਦੇ ਵੀ ਵੀਰੇ ਇੰਜਨ ਵਾਲੇ ਪੰਪ ਨਾਲ ਕਦੇ ਵੀ ਸਪਰੇਅ ਨਾ ਕਰੋ, ਕਿਉਂਕਿ ਹੋਰ ਜਿਹੜੀਆਂ ਨੋਕਾਂ ਨੇ ਉਹ ਛਾੜ ਦਿੰਦਾ। ਸਹੀ ਢੰਗ ਨਾਲ ਸਪਰੇਅ ਹੋਊਗੀ ਜਾਂ ਤਾਂ ਉਹ, ਠੀਕ ਹੈ, ਪਾਣੀ ਲਾਵਾਂਗੇ ਵੱਧ, ਜਾਂ ਤਾਂ ਉਹ ਬੈਟਰੀ ਵਾਲੇ ਪੰਪ ਨਾਲ ਜਾਂ ਟਰੈਕਟਰ ਵਾਲੇ ਨਾਲ, ਠੀਕ ਹੈ? ਤਾਂ ਉਹਦੇ ਨਾਲ ਸਹੀ ਢੰਗ ਨਾਲ ਸਪਰੇਅ ਹੁੰਦੀ ਆ। ਮੇਰੇ ਵੀਰੋ, ਇੰਜਨ ਵਾਲੇ ਪੰਪ ਨਾਲ ਕਦੇ ਵੀ ਮੈਂ ਸਪਰੇਅ ਨਹੀਂ ਕੀਤੀ, ਉਹਦੇ ਨਾਲ ਕਦੇ ਵੀ ਇਹ ਸਹੀ ਢੰਗ ਨਾਲ ਸਪਰੇਅ ਨਹੀਂ ਹੋ ਸਕਦੀ, ਨਾ ਆਪਾਂ ਉਹਨਾਂ ਪਾਣੀ ਲਾ ਸਕਦੇ ਹਾਂ। ਤੁਸੀਂ ਕੀ ਕਰਦੇ ਹੋ, ਇੰਜਨ ਵਾਲੇ ਪੰਪ ਨਾਲ ਬਿੱਘਾ ਤੁਸੀਂ ਪੰਪ ਲਾਉਣੇ ਹੋ, ਠੀਕ ਹੈ? ਤਾਂ ਅੱਗੇ ਇੱਕ ਕਲਿੱਪ ਸ਼ੇਅਰ ਕਰ ਰਹੇ ਹਾਂ, ਉਸ ਤੋਂ ਬਾਅਦ ਗੋਭ ਦੀ ਸੁੰਡੀ ਅਤੇ ਪੱਤਾ ਲਵੇਟ ਬਾਰੇ ਗੱਲ ਕਰਾਂ। ਯਾਰ ਹੁਣ ਆਪਾਂ ਤੇਰੀ ਗੱਲ ਕਰ ਰਹੇ ਸੀ, ਠੀਕ ਹੈ, ਸਪਰੇਅ ਬਾਰੇ। ਸਪਰੇਅ ਦੇਖੋ ਯਾਰ, ਲੋਕਾਂ ਦਾ ਤੁਸੀਂ ਵਾਧੂ ਖਰਚਾ ਕਰਾਈ ਜਾਂਦੇ ਹੋ, ਠੀਕ ਹੈ? ਕਮੈਂਟ ਯਾਰ ਥੋੜ੍ਹਾ ਜਿਹਾ ਦੇਖ ਕੇ ਕਰਿਆ ਕਰੋ, ਠੀਕ ਹੈ? ਕਮੈਂਟ ਚਲੋ ਪਹਿਲਾਂ ਅਗਲੇ ਦੀ ਕੰਡੀਸ਼ਨ ਦੇਖੋ। ਚਲੋ ਯਾਰ, ਜਿਹਦੇ ਕੋਲ 50-60 ਕਿੱਲੇ ਨੇ, ਠੀਕ ਹੈ, ਉਹ ਤਾਂ ਚਾਹੇ 10 ਵਾਰ ਕਰਦੇ, ਐਮੀ ਸਟਾਰਟਅਪ ਕਰਦੇ, ਪਲਸਰ ਕਰਦੇ, ਜਿਹੜੀ ਮਰਜ਼ੀ ਦਵਾਈ ਕਰਦੇ। ਹੁਣ 3-4 ਕਿੱਲੇ ਵਾਲਾ, ਠੀਕ ਹੈ, ਐਮੀ ਸਟਾਰਟਅਪ ਸਟਾਰਟਿੰਗ ਦੇ ਵਿੱਚ ਹਜੇ 3-4 ਸਪਰੇਹਾਂ ਹੋਣਗੀਆਂ ਫੰਗੀ ਸਾਈਡ ਦੀਆਂ, ਠੀਕ ਹੈ? ਮੈਂ ਖੁਦ ਦੀ ਗੱਲ ਕਰਦਾ, ਸਾਡੇ ਯਾਰ ਫੰਗੀ ਸਾਈਡ ਬਹੁਤ ਜ਼ਿਆਦਾ ਪੈਂਦੀ ਹੈ, ਠੀਕ ਹੈ, ਫੰਗਸ ਬਹੁਤ ਜ਼ਿਆਦਾ ਆਉਂਦੀ ਹੈ ਅਤੇ ਮੈਨੂੰ 3-4 ਸਾਲ ਹੋ ਗਏ ਲਗਾਤਾਰ, ਠੀਕ ਹੈ। ਮੈਂ ਪਹਿਲਾਂ ਸਭ ਤੋਂ 2 ਸਪਰੇਹਾਂ ਮੈਂ ਹੈਗਜ਼ਾ ਬੈਲਡਾਂ ਦੀਆਂ ਕਰਦਾ, ਜਿਹੜੀਆਂ ਕਿ ਯਾਰ ਤਕਰੀਬਨ 2 ਸਟ੍ਰਿਪਟੋਮਾਈਸੀਨ ਨੇ ਕਿੱਲੇ ਮਗਰ ਪੁੜੀਆਂ ਪਾ ਦੇਣਾ, ਜਿਹਦਾ ਕਿ ਖਰਚਾ ਤਕਰੀਬਨ ਕਿੱਲੇ ਦਾ ਨਹੀਂ, 3 ਕਿੱਲਿਆਂ ਦਾ, ਠੀਕ ਹੈ, 1000 ਰੁਪਏ ਆਉਂਦਾ। ਤਾਂ ਕਿੱਲਿਆਂ ਦਾ ਹਿਸਾਬ ਲਾ ਲਓ 300-350 ਸੋਚ। ਜੇ ਤੁਸੀਂ ਐਮੀ ਸਟਾਰਟਅਪ ਕਰਦੇ ਹੋ ਤਾਂ 1 ਲੀਟਰ 2500 ਤੋਂ ਜਿਹੜਾ ਮਾੜੀ ਦਵਾਈ ਹੈ, ਮਾੜੀ ਕੰਪਨੀ ਦਾ ਸਟਾਰਟ ਹੁੰਦਾ, 4000-4500 ਤੇ ਜਾਂਦਾ, ਠੀਕ ਹੈ? ਤੁਸੀਂ ਆਪੇ ਹਿਸਾਬ ਲਓ 25 ਬਿਘਿਆਂ 'ਚ 1 ਲੀਟਰ ਪੈਂਦਾ ਉਹ, ਤਾਂ ਕਿੰਨਾ ਖਰਚਾ ਹੋ ਗਿਆ। ਛੋਟੇ ਕਿਸਾਨ ਦਾ ਤਾਂ ਸਾਰਾ ਦਵਾਈਆਂ 'ਚ ਖਰਚਾ ਲੰਘ ਜੂਗਾ, ਠੀਕ ਹੈ? ਤਾਂ ਤੁਸੀਂ ਸਹੀ ਰਾਏ ਦਿਆ ਕਰੋ ਫੇਸਬੁੱਕ ਵਾਲੇ ਅਤੇ ਯੂਟਿਊਬ ਵਾਲਿਓ, ਠੀਕ ਹੈ? ਕਿਸਾਨ ਹੀ ਕਿਸਾਨ ਦਾ ਬੈਰੀ ਬਣਿਆ ਪਿਆ, ਹੋਰ ਕੀ ਕੰਮ ਹੋਊਗਾ, ਠੀਕ ਹੈ? ਆਪਾਂ ਵੱਡੇ ਨੂੰ ਦੇਖ ਕੇ ਉਹੀ ਸਪਰੇਅ, ਹਾਂ ਠੀਕ ਹੈ, ਚੱਕ ਦਿੰਦੇ ਆ ਫੱਟੇ ਵੀ ਉਹਨੇ ਕੀਤੀ ਆ, ਆਪਾਂ ਵੀ ਪਾ ਦਿਓ। ਤਾਂ ਯਾਰ ਆਪਣੀ ਜੀਰੀ ਦੀ ਤੁਸੀਂ ਹਾਲਤ ਦੇਖਿਆ ਕਰੋ, ਠੀਕ ਹੈ, ਕੀ ਕੰਡੀਸ਼ਨ ਆ, ਪਹਿਲਾਂ ਦੇਖੋ ਜਾ ਕੇ ਵੀ ਕੀ ਪ੍ਰੋਬਲਮ ਆ, ਠੀਕ ਹੈ, ਕੀ ਬਿਮਾਰੀ ਲੱਗੀ ਆ। ਫਿਰ ਵਿੱਚੇ ਬਾਕੀ ਦੁਕਾਨਦਾਰ ਨੇ, ਠੀਕ ਹੈ, ਕਈ ਦੁਕਾਨਦਾਰ ਕੀ ਕਰਦੇ ਨੇ, ਨਾਲੇ ਚੁਕਾ ਦਿੰਦੇ ਹੁਣੀ। ਮੈਂ ਚਲੋ ਮੈਂ ਦੇਖੇ ਨੇ ਕਈ ਦੁਕਾਨਦਾਰ, ਆਹ ਤੇਲੇ ਵਾਲੀ ਪਾਲਾ ਜੀ ਫੰਗੀ ਸਾਈਡ ਨਾਲ, ਆਹ ਸੁੰਡੀ ਵਾਲੀ ਪਾਲਾ, ਹਜੇ ਯਾਰ ਸੁੰਡੀ ਆਈ ਨਹੀਂ, ਕਰੀ ਨਹੀਂ, ਨਾਲੇ ਜੇ ਹੁਣੀ ਤੁਸੀਂ ਸੁੰਡੀ ਦੀ ਸਪਰੇਅ ਕਰਨ ਲੱਗੇ ਫਿਰ ਤਾਂ 7-8 ਹੋ ਜਾਣਗੇ, ਨਾਲ ਤੁਸੀਂ ਮਿੱਤਰ ਕੀੜੇ ਮਾਰ ਦੋਗੇ, ਠੀਕ ਹੈ। ਪੱਤਾ ਲਵੇਟ ਦਾ ਕੀ ਕੰਮ ਆ ਯਾਰ, ਤੁਸੀਂ ਇੱਕ ਸਾਈਡ 'ਤੇ ਇੱਕ ਰੱਸੀ ਫੜ ਲਓ, ਦੂਜੀ ਸਾਈਡ ਦੂਜੀ ਫੜ ਲਓ, ਉਹਨੂੰ ਸਾਰੀ ਜੀਰੀ ਦੇ ਉੱਪਰ ਫੇਰ ਦਿਓ, ਠੀਕ ਹੈ, ਸਾਰੀ ਜਿਹੜੀ ਸੁੰਡੀ ਆ ਥੱਲੇ ਪਾਣੀ ਖੜਾ ਹੋਵੇ, ਸਾਰੀ ਸੁੰਡੀ ਮਰ ਜਾਣੀ ਆ, ਠੀਕ ਹੈ। ਸੁੰਡੀ ਦਾ ਤੁਸੀਂ 5-7% ਨੁਕਸਾਨ ਕਰੂਗੀ, ਪਰ ਸਪਰੇਅ ਕਰਕੇ ਤੁਸੀਂ ਜਦੋਂ ਮਿੱਤਰ ਕੀੜੇ ਮਾਰਤੇ ਤਾਂ ਉਦੋਂ ਦੁੱਗਣਾ ਨੁਕਸਾਨ ਕਰੋਗੇ। ਸੋ ਸਾਰਿਆਂ ਨੂੰ ਬੇਨਤੀ ਹੈ ਵੀਰੇ, ਸਹੀ ਰਾਏ ਦਿਆ ਕਰੋ, ਗਲਤ ਰਾਏ ਨਾ ਦਿਆ ਕਰੋ, ਕਿਸਾਨ ਕਿਸਾਨ ਦਾ ਬੈਰੀ ਨਾ ਬਣੋ।
कई मेरे वीर हुण ठीक है इस स्प्रे गोभ की सूडी या पत्ता लपेट वाली ठीक है दवाई मिला के कर देने यार वह असर नहीं हुंदा ठीक है वह असर इन्ना बिल्कुल तुसीं सारिया दवाइया का असर घटा दिंदे हो सो मेरे वीर कदे भी स्प्रे मिक्स करके ना करो तो हुण गल करदे देखो ठीक है गोभ की सूडी से स्प्रे करन दे नाल आपां ठीक है पैसे की बर्बादी करते हैं क्योंकि तुसीं सोचो एक किले दे विच जे तुहाडियां 1000 गोभां सुकदियां ने वो तो वह चलो 2000 गोभा सुकदियां ने तो यार तुसीं इहनूं कैलकुलेट करके देखो ठीक है एक गोभ का वजन है जिहड़ा एक सिट्टे का वजन है 4 ग्राम चार तो लैके 6 ग्राम होंदा जे अपने एक किले दे विच ठीक है 1000 गोभ सुकदी है तो किन्ने किलो का नुकसान होया 4 किलो का तुसीं मल्टीप्लाई करके देख लियो तो जे आपां 6 ग्राम के हिसाब नाल तां 6 किलो का ठीक है अज तक यार तुसीं अपना तजर्बा दस्सो ठीक है किसे एक किले दे विच 10000 गोभ सुकदी देखी है 2000 गोभ सुकदी देखी है ठीक है चलो जे तुहाडी कदे तुसीं देखिया हो तां तुसीं स्प्रे कर सकदे हो मैं तुहानूं नहीं रोकदा तुसीं स्प्रे कर दो ते हुण गल करदे आं पत्ता लपेट दी वीरे मेरा खुद का तजर्बा है पिछले 5 सालों तो पत्ता लपेट की स्प्रे नहीं की अज तक ठीक है ना मैं कदे मेरे वीरे गोभ वाली सूंडी की स्प्रे की है तो हुण गल करदे आं तुसीं यार पत्ता लपेट की स्प्रे करदे हो ठीक है नाल तुसीं मित्र कीड़े भी मार दिंदे हो जिहड़े की अपने हानिकारक जिहड़े जीवां नूं खांदे ने हानिकारक तेले नूं खांदे ने ठीक जिवें कि मकड़ी ला लो ठीक है होर बहुत सारे अपने मित्र कीड़े ने जिहड़े कि तेले दे अटैक नूं रोकदे ने जदों तुसीं पत्ता लपेट जां सूंडी की स्प्रे करदे हो तां अपने नाल मित्र कीड़े बन जांदे ने उहदे नाल की हुंदा अपने खेत दे विच तेले दा अटैक आउण दे चांस बहुत ज़्यादा वध जांदे ने यार मैं तुहानूं आपदा तजर्बा दसदा मैं कदे नहीं कीती तां मेरे तेले दा अटैक ना मात्र हुंदा ठीक है मेरा एक तेले की स्प्रे नाल सड़ जांदा मैं कदे स्प्रे नहीं कीती ते नाले तुसीं आके देखो यार झाड़ भी मेरा फुल हुंदा किसे नालों घट नहीं हुंदा ठीक है सो किसान वीरो वाधू खर्चा ना करिया करो ठीक है एक दूजे दे मगर लग के चलो जब तुसीं देख सकदे हो ठीक है कोल 10 किले ने उन्हें तो जिहड़ी मर्जी स्प्रे कर करो को आपदे ने ठीक है वह तो कर दू जो उन्होंने 1000 रुपये का नुकसान भी होजू तो भी कोई चक्कर नहीं हूँ एक ठेके से लिया हुआ वाहन है ठीक है एक तो उपर की तुम स्प्रे लैके करोगे उत्तों जीरी घट निकलते झोना घट निकलता फिर वो नुकसान का भरपाई कौन करेगा तो तुम भी एक दूजे के मगर ना लग्या करो आप सोच समझ के ठीक है स्प्रे कराया करो सो हुण गल करते हैं जिहड़े किसान मेरे को ये जानकारी वधिया लगी तो चैनल सबसक्राइब जरूर करो और घंटी वाला बटन जरूर दबाओ ताकि आने वाली वीडियो की नोटिफिकेशन तुहाडे तक पहुँचती रहे ते वीडियो नूं मेरे किसान वीरों वध तों वध शेयर करो ताकि हर किसी का नुकसान हुण बच जाए।